नरेंद्र मोदी नूं बीजेपी नूं हराउणा इस वक्त किन्ना कु जरूरी है? प्रधानमंत्री के जो बयान आ रहे हैं वो बहुते अजकल जिन्होंने पंजाबी के ना शब्द झेडा करता वो झेडा चो नहीं आ रहे है ए लगता कि जिवें कोई बंदा फ्रस्ट्रेट होया हुंदा हैगा। एक चीज़ हैगी भी हाल की कड़ी जी भाजपा हैगी थोड़ा जा बुखला चुकी है जी। सीटां दी वंड भी है, वोट शेयरिंग है, होर सारा कुछ है, पर की इंडिया अलायंस कोई नवा वक्खरा सियासी प्रोग्राम दे सकेगा? बड़े सवाल ने जिहड़े इंडिया दे लई। जेकर तुसीं बीजेपी तो हटवीं सियासत करनी है, एक तां तुहानूं ओह देखना पवेगा वी भारत विच ओह किहड़ियां ताकतां ने जिहड़ियां बीजेपी दे हिंदुत्व नूं एक्सैप्ट नहीं करदियां हैगियां। पिछले समय विच जिवें यूपीए सीगी उहने खासकर मेन कांग्रेस पार्टी दी गल कर लैंदे आ, उहने जिहड़ी गलती 19 दे विच कीती कि ਤੁਸੀਂ ਹਿੰਦੂਤਵ ਦਾ ਬਦਲ ਜਿਹੜਾ ਜੇਕਰ ਸੌਫਟ ਹਿੰਦੂਤਵ ਨਾਲ ਕਰੋਗੇ ਤੁਸੀਂ ਬੀਜੇਪੀ ਦਾ ਮੁਕਾਬਲਾ ਨਹੀਂ ਕਰ ਸਕਦੇ ਹੈਗੇ। ਕਾਂਗਰਸ ਦਾ ਖੁਦ ਦਾ 84 ਦੇ ਕਤਲੇਆਮ ਵਾਲਾ ਰਿਹਾ ਆਪਾਂ ਨੂੰ ਪਤਾ। ਜਦੋਂ ਗੁਜਰਾਤ ਦੇ ਵਿੱਚ ਇਲੈਕਸ਼ਨ ਹੁੰਦੀ ਆ ਕਾਂਗਰਸ ਅਤੇ ਦੂਜੀਆਂ ਪਾਰਟੀਆਂ ਵੀ ਮੁਸਲਮਾਨ ਭਾਈਚਾਰੇ ਕੋਲੋਂ ਵੋਟਾਂ ਮੰਗਣ ਨਹੀਂ ਜਾਂਦੀਆਂ। ਐਤਕੀ ਵੀ ਇਹੀ ਹਾਲ ਰਹੀ ਹੈ ਵੀ ਬਹੁ ਗਿਣਤੀ ਗੁੱਸੇ ਨਾ ਹੋ ਜੇ। अगले मन के चले है जो 24 ਦੇ ਵਿੱਚ आ गए तो फिर असी मुल्क ਨੂੰ एक तरह का हिंदू राष्ट्र पूरी तरह का डिकलेयर कर ही देवे। अज की घड़ी जिस हालत ते मुल्क पहुँच चुका जेकर कोई यह दावा करे भी असी सॉफ्ट हिंदुत्व हाँ ज हिंदुत्व प्रति थोड़ी जी कोई नरमी वरत रहा ज तो फिर तुम देखो हिंदुत्व के खुद पैरोकार हो। जिमें हुण कर्नाटक विच कांग्रेस पार्टी ने कहा कि असी जिहड़ा उन्हें कुछ अच्छे फैसले लए ने, एक तो बजरंग दल ते रोक लाउण वाला फैसला, मैं चाहुंदा भी हुण तुसीं सत्ता जा के ते रोक ला के दिखाओ। ठीक है, एक जिहड़ा गुंडा दल है गुंडागर्दी करदा हैगा घट गिणतियों बारे लगातार जिहड़ा हैगा उह इस तरह दीआं गल्लां करदा उते लाओ उह संविधान गैर संविधानक भी है। दुनिया देख रहे सारे दर्शकों का स्वागत है। भाजपा सरकार बहुत वड्डी बहुमत नाल 2014 विच भी सत्ता दे विच आई, उस तों बाद 2019 विच उन्होंने रिपीट किया। कई कई थावां ते भी लिखा गया कि बीजेपी हुण एक चोणां जितण वाली मशीन बन चुकी है जिसनों कि रोकना बहुत मुश्किल है। अज दी समें विच भी वेखीए तां मोदी अमित शाह की इमेज बहुत पावरफुल आ पूरे देश दे विच। हालांकि देश दे लोक बहुत सारिया समस्यावां दे नाल जूझ रहे ने, महंगाई दे नाल, बेरोज़गारी दे नाल, ते भाजपा की जिहड़ी राजनीति आ उहदा केंद्रीय बिंदु वह धर्मां दे नाते वंडना, फिरकू पाड़ पाउणी आ, उस दे नाल भी देश दे लोक जूझ रहे। आपां मणिपुर का जिहड़ा किस्सा वह अपने अखां सामने हुंदा देख रहे हैं। तो यह सारे कासे दे विच विरोधी पार्टियां बिल्कुल ही मनफी रही हैं। हुण तक विरोधी पार्टियां अपना विरोधी धिर वाला रोल वह नहीं निभा सकियां, पर हुण चीज़ां बदल रही ने। विरोधी धिरां ने इकट्ठे होकर एक अलायंस बनाया जिसनों के नाम दिता इंडिया। आपां उस अलायंस बारे उहदियां की संभावनावां ने, आने वाले दिनों की इंडिया बीजेपी भाजपा RSS हरा सकेगी, ये बारे आप गलबात करनी है। साडे नाल सीनियर पत्रकार ने शिवेंद्र सिंह जी, बहुत बहुत स्वागत है। मेहरबानी जी। जिवें जी पहले तो ना ही बहुत टुंब दा जेस विरोधी पार्टियां दे जिहड़ा इन्होंने धड़ा खड़ा किया, एक अलायंस बनाया, की इस नाम की राजनीति भी ये नाम इंडिया रखना भी उन्होंने फायदा दे सकता तो बीजेपी चैलेंज कर सकता है? बीजेपी के नाँ के उत्ते चर्चा हैगी बीजेपी ना, हालांकि वो जो आप इंडिया एक बन जाता फुल फॉर्म में जो आप शॉर्ट कर दे उदो इंडिया बनता, ये पॉलिटिक्स जो इंडिया रखना यह हो सकती है। जिवें हुण सवाल यह है कि दूजी दलील ये भी है भी भाई इंडिया का ठेका गला मोदी ने तो नहीं लै रखा है भी असी भी इंडिया कर सकते हैं। जिवें हुण थोड़े दिन पहला मोदी ने कहा भी देखो जी वो मतलब बुखलाए हुए ने भी इंडिया ही रख लिया, इंडिया तो इंडियन मुजाहिदीन भी आ, ईस्ट इंडिया कंपनी भी आ, हालांकि वो अपना स्टार्टअप इंडिया, खेलो इंडिया, फलाना इंडिया वो भुल गए, डिजिटल इंडिया वो भुल गए। इस करके एक तो यह है भी वो इंडिया शब्द के नाल ही हर गल के उत्ते इंडिया इंडिया वो करते थे, इन्होंने इंडिया ना रखते एक तो उतों एक सियासी तौर के उत्ते जी दिती हैगी पटकनी दिती हैगी ते ए नाल दी नाल ही असी देख भी रहे हैं भी थोड़ा जा प्रेशर बढ़िया जिहड़ी NDA नूं कदे इन्होंने याद नहीं किया, मतलब 9 साल कोई मीटिंग नहीं हुई NDA की, वो NDA बनाना पै गया, 38 पार्टियां कट्ठियां कर लिया, वो गोपाल गांडे वर्गा बलात्कारी बंदा जिहदे ते हैगे आ एक कुड़ी नूं मरन लई मजबूर किया वो बंदा दी पार्टी भी शामिल है। अच्छा उन्होंने 38 इह जिहियां पार्टियां ने जिन्हों का एक भी संसद मैंबर नहीं है, सो मतलब इस तरह तरह की जी पनीरी इकट्ठी कर ली हैगी सिर्फ ये दिखाने भी देखो असी भी बड़ा दल कर सकते हैं। यदा मतलब की है कि जी BJP कहती भी असी कल ही बहुत हाँ सानू लोड़ नहीं हैगी सहयोगियों की, मोदी जी के नाते ही सारा कुछ है,
ਉਹ ਇੱਕ ਵਾਰ ਸੋਚਣ ਤਾਂ ਲੱਗੇ ਹੈਗੇ ਨੇ ਕਿ ਵੀ ਭਾਈ ਇਹ ਦੇਖੋ ਇੱਕ ਚੁਣੌਤੀ ਮਿਲੀ ਆ, ਉਹ ਚੁਣੌਤੀ ਅੱਗੇ ਜਾ ਕੇ ਕਿੰਨੀ ਕਾਰਗਰ ਹੁੰਦੀ ਹੈ ਕਿੰਨੀ ਨਹੀਂ, ਕਿਉਂਕਿ ਅਜੇ ਚੁਣੌਤੀਆਂ ਬਹੁਤ ਨੇ, ਕਿਉਂਕਿ ਜਿਹੜਾ ਇਹ ਇੰਡੀਆ ਅਲਾਇੰਸ ਬਣਿਆ ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਲੋਕ ਇਕੱਠੇ ਹੋਏ ਹੋਏ ਨੇ, ਆਪਣੀਆਂ ਗਰਜ਼ਾਂ ਲਈ ਵੀ ਹੋਏ ਹੋਏ ਨੇ, ਉਹ ਅੱਗੇ ਜਾ ਕੇ ਕਿੰਨਾ ਇਕੱਠੇ ਰਹਿੰਦੇ ਨੇ, ਉਹਨਾਂ ਦੀ ਸਿਆਸਤ ਕੀ ਹੈਗੀ ਆ। ਅਤੇ ਵੱਡੀ ਗੱਲ ਹੈ ਕਿ ਜਿਹੜੀਆਂ ਗੱਲਾਂ ਦਾ ਉਹਨਾਂ ਨੇ ਹੁਣ ਕਿਹਾ ਉਹਦੇ ਵਿੱਚ ਇਹ ਇੱਕ ਤਾਂ ਸਾਂਝੀਵਾਲਤਾ ਦੀ ਗੱਲ ਕੀਤੀ ਆ, ਮੁਲਕ ਦੇ ਵਿੱਚ ਜਿਹੜਾ ਘੱਟ ਗਿਣਤੀਆਂ ਦਾ ਮੁੱਦੇ ਦੀ ਗੱਲ ਕੀਤੀ ਹੈਗੀ ਆ, ਅਤੇ ਜਿਹੜੇ ਰਾਜਾਂ ਦੇ ਉੱਤੇ ਅਧਿਕਾਰਾਂ ਦੇ ਉੱਤੇ ਲਗਾਤਾਰ ਦਖਲਅੰਦਾਜ਼ੀ ਉਹਦੀ ਗੱਲ ਕੀਤੀ ਆ। ਇਹ 'ਤੇ ਪਹਿਰਾ ਕਿੰਨਾ ਕੁ ਦਿੰਦੇ ਹੈਗੇ ਨੇ ਜਾ ਕੇ, ਜੇ ਉਹ ਜਾਂ ਫੈਡਰਲਿਜ਼ਮ ਵਰਗੇ ਮੁੱਦੇ ਨੂੰ ਐਡਰੈਸ ਕਿਵੇਂ ਕਰਦੇ ਨੇ ਜੀ? ਇਹ ਬਣਿਆ ਜੀ ਇੰਡੀਆ ਅਲਾਇੰਸ, ਅਤੇ ਪਿਛਲੇ ਦਿਨੀ ਜਿਹੜਾ ਨੋ ਕੌਨਫੀਡੈਂਸ ਮੋਸ਼ਨ ਆ ਉਹ ਮੰਨ ਲਿਆ ਗਿਆ ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ਼, ਬੀਜੇਪੀ ਸਰਕਾਰ ਦੇ ਖਿਲਾਫ਼। ਕਈ ਲੋਕ ਇਹਨੂੰ ਇਸ ਦੀ ਪਹਿਲੀ ਜਿੱਤ ਮੰਨ ਰਹੇ ਆ ਕਿ ਇੰਡੀਆ ਅਲਾਇੰਸ ਹੁਣ ਜਿਹੜਾ ਉਹ ਖੜ੍ਹਾ ਹੋ ਰਿਹਾ। ਕੀ ਤੁਹਾਨੂੰ ਲੱਗਦਾ ਕਿ ਨੋ ਕੌਨਫੀਡੈਂਸ ਮੋਸ਼ਨ ਦਾ ਮੰਨਿਆ ਜਾਣਾ ਜਾਂ ਫਿਰ ਐਨਡੀਏ ਦੀ ਮੀਟਿੰਗ ਹੋਣਾ, ਇਹ ਪ੍ਰਾਪਤੀਆਂ ਨੇ ਇੰਡੀਆ ਅਲਾਇੰਸ ਦੀਆਂ? ਦਬਾਅ ਵਧਿਆ ਹਾਲੇ, ਕਿਉਂਕਿ ਉਹ ਦਬਾਅ ਦੇਖ ਵੀ ਰਹੇ ਹਾਂ, ਕਿਉਂਕਿ ਜਿਵੇਂ ਪ੍ਰਧਾਨ ਮੰਤਰੀ ਦੇ ਜਿਹੜੇ ਬਿਆਨ ਆ ਰਹੇ ਨੇ ਉਹ ਬਹੁਤੇ ਅੱਜ ਕੱਲ੍ਹ ਉਹ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨਾ ਝੇਡਾਂ ਕਰਦਾ, ਉਹ ਝੇਡਾਂ 'ਚੋਂ ਨਹੀਂ ਆ ਰਹੇ ਹੈਗੇ। ਉਹ ਐਂ ਲੱਗਦਾ ਕਿ ਜਿਵੇਂ ਕੋਈ ਬੰਦਾ ਫਰਸਟ੍ਰੇਟ ਹੋਇਆ ਹੁੰਦਾ ਹੈਗਾ। ਇਹ ਬੀਜੇਪੀ ਅਤੇ ਹੋਰ ਲੀਡਰਾਂ ਦੇ ਵੀ ਆ ਰਹੇ ਹੈਗੇ ਨੇ ਜਿਵੇਂ ਜਿਵੇਂ ਆ ਰਹੇ ਹੈਗੇ ਨੇ, ਹਾਲਾਂਕਿ ਇਹ ਕਹਿਣਾ ਹਾਲੇ ਮੁਸ਼ਕਿਲ ਆ ਵੀ ਇਹ ਅੱਗੇ ਜਾ ਕੇ ਇਹਦਾ ਕੀ ਫਿਊਚਰ ਹੋਊ, ਕਿਉਂਕਿ ਕੱਲ੍ਹ ਅਸ਼ੋਕ ਬਾਨਖੇੜੇ ਦੀ ਇੱਕ ਸਟੋਰੀ ਹੈ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹ ਇਹ ਵੀ ਕਹਿ ਰਿਹਾ ਕਿ ਜਿਹੜਾ ਸ਼ਰਦ ਪਵਾਰ ਹੈ ਉਹ ਵੀ ਬੀਜੇਪੀ ਨਾਲ ਉਹਦੀ ਅੰਦਰ ਖਾਤੇ ਗੱਲ ਚੱਲਦੀ ਹੈਗੀ ਹੈ, ਮਤਲਬ ਚਾਚਾ ਭਤੀਜਾ ਇਕੱਠੇ ਨੇ। ਉਹ ਮਤਲਬ ਸਿੱਧਾ ਇਹ ਕਹਿਣਾ ਚਾਹੁੰਦਾ ਕਿ ਹੁਣ ਅਸ਼ੋਕ ਵਾਨਖੇੜਾ ਇੱਕ ਮਹਾਰਾਸ਼ਟਰ ਦਾ ਇੱਕ ਔਥੈਂਟਿਕ ਜਰਨਲਿਸਟ ਹੈਗਾ, ਉਹਦੀ ਗੱਲ ਨੂੰ ਤੁਸੀਂ ਐਂ ਰਿਜੈਕਟ ਵੀ ਨਹੀਂ ਕਰ ਸਕਦੇ। ਹਾਲੇ ਹੋਰ ਕਿਹਦਾ ਪਾਸਾ ਕੀ ਹੋ, ਹੁਣ ਕੇਜਰੀਵਾਲ ਆਪਣੇ ਡਰ ਕਰਕੇ ਆਇਆ ਹੋਇਆ ਹੈਗਾ, ਉਹ ਅੱਗੇ ਜਾ ਕੇ ਕੀ ਨਾਲ ਰਹਿੰਦਾ ਕਿ ਨਹੀਂ ਰਹਿੰਦਾ, ਕਿਉਂਕਿ ਉਹਨੇ ਜਿਵੇਂ ਸ਼ਰਤ ਲਾਈ ਸੀ ਪਹਿਲਾਂ ਜਿਹੜਾ ਆਰਡੀਨੈਂਸ ਦੇ ਹੱਕ ਦੇ ਵਿੱਚ ਕਾਂਗਰਸ ਵਿਰੋਧ 'ਚ ਜਾਵੇ ਫਿਰ ਅਸੀਂ ਨਾਲ ਜਾਵਾਂਗੇ, ਜਾਂ ਫਿਰ ਇੱਦਾਂ ਦਾ ਜਿਵੇਂ ਧਾਰਾ 370 ਦੇ ਉੱਤੇ ਸਟੈਂਡ ਸੀ, UCC ਦੇ ਉੱਤੇ ਸਟੈਂਡ ਸੀ, ਉਹ ਕਾਫੀ ਇਸ ਤਰ੍ਹਾਂ ਦਾ ਸੀ ਜਿਹੜਾ ਬੀਜੇਪੀ ਦੇ ਨਾਲ ਹੀ ਮਿਲ ਜਾਂਦਾ ਸੀਗਾ। ਸੋ ਇਹ ਦਲਾਂ ਦੀ ਅਗਲੀ ਪੁਜੀਸ਼ਨ ਕੀ ਹੋ, ਮਮਤਾ ਦੀ ਅਗਲੀ ਪੁਜੀਸ਼ਨ ਕੀ ਹੋਊਗੀ, ਇਹ ਸਵਾਲ ਖੜ੍ਹੇ ਨੇ। ਪਰ ਇੱਕ ਚੀਜ਼ ਹੈਗੀ ਆ ਵੀ ਹਾਲ ਦੀ ਘੜੀ ਜਿਹੜੀ ਭਾਜਪਾ ਹੈਗੀ ਆ ਉਹ ਥੋੜ੍ਹਾ ਜਿਹਾ ਬੁਖਲਾ ਚੁੱਕੀ ਹੈ। ਜਿਵੇਂ ਜੀ ਇਹ ਸਾਰੇ ਇਕੱਠੇ ਹੋਏ ਨੇ, ਕੀ ਇਹਨਾਂ ਦੇ ਨਿੱਜੀ ਮੁਫਾਦ ਨੇ ਜਾਂ ਫਿਰ ਜਿਵੇਂ ਉਹਨਾਂ ਨੇ ਨਾਮ ਰੱਖਿਆ ਇੰਡੀਆ, ਸੱਚਮੁੱਚ ਇੰਡੀਆ ਇਹਨਾਂ ਲਈ ਉਹਨਾਂ ਲਈ ਅੱਗੇ ਆ ਜਾਂ ਫਿਰ ਉਹਨਾਂ ਦੇ ਨਿੱਜੀ ਮੁਫਾਦ ਅੱਗੇ ਆ? ਦੇਖੋ ਹਿੰਦੁਸਤਾਨ ਜਿਹੜੀ ਸਿਆਸਤ ਹੈ, ਇੱਥੇ ਕੋਈ ਵੀ ਕੋਈ ਸੰਤ ਬਣਨ ਲਈ ਤਾਂ ਸਿਆਸਤ ਨਹੀਂ ਕਰਦਾ ਹੈਗਾ। ਜਿਸ ਤਰ੍ਹਾਂ ਦੀ ਇਹ ਸਿਆਸਤ ਹੋ ਚੁੱਕੀ ਹੈਗੀ ਹੈ ਇਹ ਆਪਣੇ ਸਵਾਰਥਾਂ ਦੇ ਉੱਤੇ ਆਧਾਰਿਤ ਹੈ, ਇਹਦੇ ਵਿੱਚ ਕੋਈ ਐਂ ਨਹੀਂ ਵੀ ਕੋਈ ਹਿੰਦੁਸਤਾਨ ਦੇ ਲੋਕਾਂ ਲਈ ਹੋਰ ਲਈ ਸੱਚੇ ਮਨੋਂ ਲੜਦਾ। ਸਿਰਫ ਇਹ ਆ ਵੀ ਹੁਣ ਆਪਣੇ ਆਪ ਨੂੰ ਦਿੱਕਤਾਂ ਆ ਰਹੀਆਂ ਹੈਗੀਆਂ ਨੇ, ਜੇ ਕਿਸੇ ਦੀ ਰਾਜਾਂ ਦੇ ਵਿੱਚ ਸਰਕਾਰ ਆ ਉਹਨੂੰ ਬੀਜੇਪੀ ਡੰਡੇ ਨਾਲ ਡੱਕਣ ਲੱਗੀ ਹੋਈ ਆ, ਰਾਜਪਾਲਾਂ ਸਰੂ ਦਬਾਉਣ ਲੱਗੀ ਆ। ਸੋ ਆਪਣੀਆਂ ਗਰਜ਼ਾਂ ਲਈ ਇਕੱਠੇ ਹੋਏ ਆ, ਪਰ ਸਵਾਲ ਇਹ ਹੈਗਾ ਕਿ ਠੀਕ ਹੈ ਜੇ ਆਪਣੀਆਂ ਗਰਜ਼ਾਂ ਲਈ ਵੀ ਇਕੱਠੇ ਹੋਏ ਹੋਏ ਨੇ ਤਾਂ ਵੀ ਕੀ ਘੱਟੋ ਘੱਟ ਇਹ ਜਿਹੜਾ ਇੱਕ ਡੈਮੋਕ੍ਰੇਟਿਕ ਸਪੇਸ ਖਤਮ ਹੋ ਰਹੀ ਹੈਗੀ ਆ, ਜਿਹੜੇ ਇੱਕ ਨਫ਼ਰਤ ਦਾ ਵਾਤਾਵਰਨ ਹੈ, ਕੀ ਚਾਹੇ ਆਪਣੇ ਸਵਾਰਥ ਲਈ ਹੈ ਕੀ ਉਸ ਉਹ ਵਾਤਾਵਰਨ ਨੂੰ ਬਦਲਣ ਲਈ ਕੋਈ ਐਫਰਟ ਕਰਨਗੇ ਕਿ ਨਹੀਂ ਕਰਨਗੇ, ਇਹ ਚੀਜ਼ ਮਤਲਬ ਮੈਨੂੰ ਲੱਗਦਾ ਅਹਿਮ ਹੈਗੀ ਹੈ। ਕਿਉਂਕਿ ਆਪਾਂ ਅਸੀਂ ਜਿਹੜੀ ਆ ਇਲੈਕਟੋਰਲ ਪੋਲੀਟਿਕਸ ਵਿੱਚ ਆਹੀ ਕੁਛ ਦੇਖ ਸਕਦੇ ਹਾਂ ਜਾਂ ਇੰਨਾ ਕੀ ਕੁਛ ਖਿੱਚ ਤੂੰ ਕਰ ਸਕਦੇ ਹੁੰਦੇ ਹਾਂ ਜੀ। ਸੀਟਾਂ ਦੀ ਵੰਡ ਵੀ ਹੈ, ਵੋਟ ਸ਼ੇਅਰਿੰਗ ਹੈ, ਹੋਰ ਸਾਰਾ ਕੁਛ ਹੈ, ਪਰ ਕੀ ਇੰਡੀਆ ਅਲਾਇੰਸ ਕੋਈ ਨਵਾਂ ਵੱਖਰਾ ਸਿਆਸੀ ਪ੍ਰੋਗਰਾਮ ਦੇ ਸਕੇਗਾ? ਇਹ ਦੇਖਣਾ ਪਏਗਾ। ਪਿਛਲੇ ਸਮੇਂ ਵਿੱਚ ਜਿਵੇਂ UPA ਸੀਗੀ, ਉਹਨੇ ਖਾਸਕਰ ਮੇਨ ਕਾਂਗਰਸ ਪਾਰਟੀ ਦੀ ਗੱਲ ਕਰ ਲੈਂਦੇ ਹਾਂ, ਉਹਨੇ ਜਿਹੜੀ ਗਲਤੀ 19 ਦੇ ਵਿੱਚ ਕੀਤੀ ਕਿ ਤੁਸੀਂ ਹਿੰਦੂਤਵ ਦਾ ਬਦਲ ਜਿਹੜਾ ਜੇਕਰ ਸੌਫਟ ਹਿੰਦੂਤਵ ਨਾਲ ਕਰੋਗੇ ਤੁਸੀਂ BJP ਦਾ ਮੁਕਾਬਲਾ ਨਹੀਂ ਕਰ ਸਕਦੇ ਹੈਗੇ, ਜਿਵੇਂ ਰਾਹੁਲ ਗਾਂਧੀ ਨੇ ਮੰਦਰਾਂ ਵਿੱਚ ਜਾ ਕੇ ਟੱਲੀਆਂ ਵਜਾਈਆਂ, ਉਹ ਉੱਦਾਂ ਨਹੀਂ ਹੋ ਸਕਦਾ। ਹੁਣ ਅਸੀਂ ਥੋੜ੍ਹਾ ਜਿਹਾ ਇੱਕ ਚੇਂਜ ਵਿੱਚ ਦੇਖੀ ਹੈ ਵੀ ਉਹ ਭਾਰਤ ਜੋੜੋ ਯਾਤਰਾ ਨਾਲ ਗਿਆ, ਉਹਨੇ ਗਰਾਊਂਡ ਦੇ ਵਿੱਚ ਉਤਰਿਆ, ਇਹਦੇ ਵਿੱਚ ਇਹ ਚੀਜ਼ ਕੁਝ ਵੱਡੇ ਸਵਾਲ ਨੇ ਜਿਹੜੇ ਇੰਡੀਆ ਦੇ ਲਈ ਜੇਕਰ ਤੁਸੀਂ BJP ਤੋਂ ਹਟਵੀਂ ਸਿਆਸਤ ਕਰਨੀ ਆ। ਇੱਕ ਤਾਂ ਤੁਹਾਨੂੰ ਉਹ ਦੇਖਣਾ ਪਏਗਾ ਵੀ ਭਾਰਤ ਵਿੱਚ ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ BJP ਦੇ ਹਿੰਦੂਤਵ ਨੂੰ ਐਕਸੈਪਟ ਨਹੀਂ ਕਰਦੀਆਂ ਹੈਗੀਆਂ। ਮਸਲਨ ਕਸ਼ਮੀਰੀ ਨੇ, ਕਸ਼ਮੀਰ ਹੈਗਾ ਸੂਬਾ, ਪੰਜਾਬ ਹੈਗਾ, ਨੌਰਥ ਈਸਟ ਦੇ ਕੁਛ ਸਟੇਟ ਹੋ ਗਏ, ਦੱਖਣ ਦੇ ਕੁਛ ਸਟੇਟ ਹੋ ਗਏ, ਇਹ ਲੋਕ ਨੇ ਜਿਹੜੇ, ਜਾਂ ਫਿਰ ਆਪਾਂ ਜਿਹੜੀ ਭਾਈਚਾਰਿਆਂ ਦੇ ਹਿਸਾਬ ਨਾਲ ਦੇਖੀਏ, ਮੁਸਲਮਾਨ ਨੇ, ਮੁਸਲਮਾਨ ਮੋਦੀ ਦੇ ਜਿਹੜੇ ਇੰਡੀਆ ਦੇ ਵਿੱਚ ਨਿਊ ਇੰਡੀਆ 'ਚ ਬਿਲਕੁਲ ਸੁਰੱਖਿਅਤ ਨਹੀਂ ਹੈਗੇ, ਸਿੱਖ ਵੀ ਉਹਨੂੰ ਐਕਸੈਪਟ ਨਹੀਂ ਕਰਦੇ, ਕ੍ਰਿਸਚਨ ਵੀ ਨਹੀਂ ਕਰਦੇ, ਆਦਿਵਾਸੀ ਜਿਹੜੇ ਹੈਗੇ ਨੇ, ਦਲਿਤ ਨੇ, ਉਹ ਨਹੀਂ ਆਉਂਦੇ ਹੈਗੇ। ਕੀ ਇਹ ਜਿਹੜੀਆਂ ਕਾਂਗਰਸ ਜਾਂ ਇਸ ਤਰ੍ਹਾਂ ਦੀਆਂ ਪਾਰਟੀਆਂ, ਉਹਨਾਂ ਨੇ ਕਦੇ ਇਹਨਾਂ ਭਾਈਚਾਰਿਆਂ ਦੀ ਜਾਂ ਇਹਨਾਂ ਜਿਹੜੇ ਇਲਾਕਿਆਂ ਦੀ ਮੈਂ ਗੱਲ ਕੀਤੀ ਆ, ਉਹਨਾਂ ਲਈ ਕਦੇ ਸੱਚੀ ਲੜਾਈ ਲੜੀ ਹੈ? ਕਾਂਗਰਸ ਤਾਂ ਖੁਦ ਦਾ 84 ਦੇ ਕਤਲੇਆਮ ਵਾਲਾ ਰਿਹਾ, ਆਪਾਂ ਨੂੰ ਪਤਾ। ਇਸੇ ਤਰ੍ਹਾਂ ਹੀ ਜਦੋਂ ਗੁਜਰਾਤ ਦੇ ਵਿੱਚ ਇਲੈਕਸ਼ਨ ਹੁੰਦੀ ਆ, ਕਾਂਗਰਸ ਅਤੇ ਦੂਜੀਆਂ ਪਾਰਟੀਆਂ ਵੀ ਮੁਸਲਮਾਨ ਭਾਈਚਾਰੇ ਕੋਲੋਂ ਵੋਟਾਂ ਮੰਗਣ ਨਹੀਂ ਜਾਂਦੀਆਂ, ਐਤਕੀ ਵੀ ਇਹੀ ਹਾਲ ਰਹੀ ਹੈ ਵੀ ਬਹੁਗਿਣਤੀ ਗੁੱਸੇ ਨਾ ਹੋ ਜਾਵੇ। ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੀਆਂ ਸੁਧਾਰਨੀਆਂ ਪੈਣਗੀਆਂ,
ਜੇ ਤੁਸੀਂ ਜੇ ਕੋਈ ਅੱਜ ਦੀ ਘੜੀ ਜਿਸ ਹਾਲਤ 'ਤੇ ਮੁਲਕ ਪਹੁੰਚ ਚੁੱਕਾ, ਜੇਕਰ ਕੋਈ ਇਹ ਦਾਅਵਾ ਕਰੇ ਵੀ ਅਸੀਂ ਸੌਫਟ ਹਿੰਦੂਤਵ ਹਾਂ ਜਾਂ ਹਿੰਦੂਤਵ ਪ੍ਰਤੀ ਥੋੜ੍ਹੀ ਜਿਹੀ ਕੋਈ ਨਰਮੀ ਵਰਤ ਰਿਹਾ, ਜਾਂ ਤਾਂ ਫਿਰ ਤੁਸੀਂ ਦੇਖੋ ਹਿੰਦੂਤਵ ਦੇ ਖੁਦ ਪੈਰੋਕਾਰ ਹੋ, ਜਾਂ ਫਿਰ ਤੁਹਾਡੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਸੋਚ ਵਿੱਚ ਗੜਬੜ ਹੈਗੀ ਆ। ਤੁਸੀਂ ਗਾਹੇ ਵਗਾਹੇ ਹਿੰਦੂਤਵ ਦੇ ਖੁਦ ਹੀ ਪੈਰੋਕਾਰ ਹੋ ਜੇ ਤੁਸੀਂ ਹਿੰਦੂਤਵ ਦੇ ਪ੍ਰਤੀ ਲਚਕੀਲਾਪਨ ਵਰਤਦੇ ਹੋ। ਇਹਦੀ ਇੱਕ ਉਦਾਹਰਣ ਵੀ ਹੈ, ਜਿਵੇਂ ਹੁਣ ਕਰਨਾਟਕ ਵਿੱਚ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਜਿਹੜਾ ਉਹਨੇ ਕੁਛ ਅੱਛੇ ਫੈਸਲੇ ਲਏ ਨੇ, ਇੱਕ ਤਾਂ ਬਜਰੰਗ ਦਲ 'ਤੇ ਰੋਕ ਲਾਉਣ ਵਾਲਾ ਫੈਸਲਾ, ਮੈਂ ਚਾਹੁੰਦਾ ਵੀ ਹੁਣ ਤੁਸੀਂ ਸੱਤਾ ਜਾ ਕੇ ਇਹਦੇ 'ਤੇ ਰੋਕ ਲਾ ਕੇ ਦਿਖਾਓ। ਇਹ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਜ਼ਿਆਦਾ ਅਗਰੈਸਿਵ ਹੋ ਗਏ, ਠੀਕ ਹੈ। ਇੱਕ ਜਿਹੜਾ ਗੁੰਡਾ ਦਲ ਹੈ, ਗੁੰਡਾਗਰਦੀ ਕਰਦਾ ਹੈਗਾ, ਘੱਟ ਗਿਣਤੀਆਂ ਬਾਰੇ ਲਗਾਤਾਰ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਉੱਥੇ ਲਾਓ ਉਹ ਸੰਵਿਧਾਨ ਗੈਰ ਸੰਵਿਧਾਨਕ ਵੀ ਹੈ ਇਸ ਤਰ੍ਹਾਂ ਦੇ ਰਿਐਕਸ਼ਨਰੀ ਗੁੱਟਾਂ ਦੇ ਉੱਤੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਜਦੋਂ ਪਿੱਛੇ ਜੇ ਫਿਰਕੂ ਹਿੰਸਾ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਐਤਕੀ ਜਿਹੜੀ ਨਵੀਂ ਸਰਕਾਰ ਸਿਧਾਰਮਈਆ ਦੀ ਸਰਕਾਰ ਹੈ ਉਹਨੇ ਕਿਹਾ ਕਿ ਜਿਵੇਂ ਬੀਜੇਪੀ ਨੇ ਮਰੇ ਹੋਏ ਉਸ ਹਿੰਸਾ ਦੇ ਵਿੱਚ ਹਿੰਦੂਆਂ ਨੂੰ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ, ਮੁਸਲਮਾਨਾਂ ਨੂੰ ਵੀ ਮਿਲੇਗਾ। ਇਹ ਵੀ ਇੱਕ ਆਪਣੇ ਆਪ 'ਚ ਹੀ ਵੱਡਾ ਹੈਗਾ ਫੈਸਲਾ ਹੈਗਾ। ਇਸ ਤਰ੍ਹਾਂ ਦੇ ਦੋ ਤਿੰਨ ਫੈਸਲੇ ਲਏ ਨੇ, ਉਹ ਇੱਕ ਚੰਗੇ ਫੈਸਲੇ ਹੈਗੇ ਨੇ। ਇਹਦੇ ਵਿੱਚ ਕੀ ਹੈ ਕਿ ਤੁਹਾਨੂੰ ਇੱਕ ਤਾਂ ਜਿਹੜਾ ਆਪਣਾ ਤੁਸੀਂ ਅਲਾਇੰਸ ਬਣਾਇਆ ਇਹਦੇ ਵਿੱਚ ਹਿੰਦੂਤਵ ਪ੍ਰਤੀ ਕੋਈ ਨਰਮੀ ਨਹੀਂ ਹੋਣੀ ਚਾਹੀਦੀ, ਨੰਬਰ ਇੱਕ। ਨੰਬਰ ਦੋ ਹੈਗਾ ਕਿ ਜਿਹੜਾ ਤੁਹਾਡੇ ਆਰਥਿਕ ਨੀਤੀਆਂ ਨੇ, ਕਿਉਂਕਿ ਉਹ ਜਿੰਨਾ ਵੀ ਬੁਰਾ ਹਾਲ ਹੋਇਆ ਉਹ ਸਾਰੀਆਂ ਜਿਹੜੀਆਂ ਹੈਗੀਆਂ ਪੂੰਜੀ ਦੇ ਏਕੀਕਰਨ ਕਰਕੇ ਹੋਇਆ ਹੈਗਾ। ਤੁਸੀਂ ਕੋਈ ਸਰਮਾਏਦਾਰਾਂ ਨੂੰ ਰਜਾਉਂਦੇ ਰਹੇ ਆ, ਤੁਹਾਨੂੰ ਆਪਣੀ ਆਰਥਿਕ ਨੀਤੀਆਂ ਵੀ ਜਿਹੜੀਆਂ ਬਚਣੀਆਂ ਪੈਣਗੀਆਂ, ਅਤੇ ਜਿਹੜੇ ਹਾਸ਼ੀਏ 'ਤੇ ਲੋਕ ਆ ਉਹਨਾਂ ਦਾ ਧਿਆਨ ਰੱਖਣਾ ਪਏਗਾ। ਇਹ ਕੁਛ ਮਸਲੇ ਨੇ ਵੀ ਉਹ ਅੱਗੇ ਜਾ ਕੇ ਹੁਣ ਦੇਖਣਾ, ਇਹਨਾਂ ਦੀ 25-26 ਅਗਸਤ ਦੀ ਅੱਗੇ ਮੀਟਿੰਗ ਹੋ ਰਹੀ ਆ, ਉਹ 'ਚ ਕੀ ਫੈਸਲੇ ਲੈਂਦੇ ਨੇ। ਹਾਲਾਂਕਿ ਇੱਦੋਂ ਬਿਨਾਂ ਇਹ ਤਾਂ ਹੈ ਕਿ ਸਿਆਸੀ ਤੌਰ ਦੇ ਉੱਤੇ ਜਿਹੜਾ ਇਹਨਾਂ ਦਾ ਹੈਗਾ ਵੀ ਕੀ ਹੋਣਾ ਚਾਹੀਦਾ। ਫਿਰ ਆ ਗਿਆ ਫਿਰ ਸੀਟਾਂ ਦਾ ਤਾਲਮੇਲ, ਫਿਰ ਆ ਗਿਆ ਸੀਟਾਂ ਦੀ ਵੰਡ, ਇਹਦੇ ਉੱਤੇ ਹਾਲੇ ਅੱਗੇ ਵੀ ਘਸਮਾਣ ਹੋ ਸਕਦਾ। ਜੀ ਤੁਹਾਨੂੰ ਲੱਗਦਾ ਕਿ ਉਹ ਲੀਡਰ ਜਿਹੜੇ ਆ ਉਹ ਇਹ ਵਿਜ਼ਨ ਰੱਖਦੇ ਆ ਕਿ ਸੀਟਾਂ ਦੀ ਵੰਡ, ਵੋਟ ਸ਼ੇਅਰਿੰਗ ਜਿਹੜੀਆਂ ਇਹ ਪਾਸੇ ਰੱਖ ਕੇ ਜੇਕਰ ਗੱਲ ਇੰਡੀਆ ਦੀ ਕੀਤੀ ਜਾਵੇ, ਮੋਦੀ ਨੂੰ ਹਰਾਉਣ ਦੀ ਕੀਤੀ ਜਾਵੇ? ਦੇਖੋ ਇੰਡੀਆ ਦੀ ਤਾਂ ਐਂ ਤਾਂ ਕੋਈ ਨਹੀਂ ਕਰੇਗਾ ਵੀ ਜਿਵੇਂ ਮੈਂ ਦੱਸਿਆ ਵੀ ਸਾਰੇ ਕੋਈ ਸੰਤ ਤਾਂ ਹੈ ਨਹੀਂ ਗੇ, ਆਪਣੇ ਸਵਾਰਥਾਂ ਲਈ ਇਕੱਠੇ ਹੋ ਸਕਦਾ। ਇੱਕ ਐਂਗਲ 'ਤੇ ਇਕੱਠੇ ਹੋ ਸਕਦੇ ਨੇ ਵੀ ਹਾਂ ਠੀਕ ਆ, ਅਸੀਂ ਜਿਹੜਾ ਹੈਗਾ ਮੋਦੀ ਨੂੰ ਸੱਤਾ 'ਚੋਂ ਬਾਹਰ ਕਰਨਾ, ਅਸੀਂ ਜਿਹੜਾ ਹੈਗਾ ਫਿਰ ਵੀ ਮੁਲਕ ਦਾ ਜਿਹੜਾ ਮਾਹੌਲ ਬਣਿਆ ਹੋਇਆ ਉਹਨੂੰ ਥੋੜ੍ਹਾ ਜਿਹਾ ਠੀਕ ਕਰਨਾ ਹੈਗਾ। ਇਸ ਐਂਗਲ ਤੋਂ ਇਹ ਹੋ ਸਕਦਾ, ਕਿਉਂਕਿ ਇੱਕ ਵਾਰ ਤੁਹਾਨੂੰ ਯਾਦ ਆ ਵੀ 2004 ਦੇ ਵਿੱਚ ਇੱਕ ਐਕਸਪੈਰੀਮੈਂਟ ਹੋਇਆ ਸੀਗਾ, ਉਹਦੇ ਵਿੱਚ ਜਦੋਂ ਬੀਜੇਪੀ ਪੂਰੇ ਜੋਬਨ 'ਤੇ ਸੀ, ਫੀਲ ਗੁੱਡ ਕਹਿ ਰਹੀ ਸੀ, ਉਹ ਇੱਕਦਮ ਬੀਜੇਪੀ ਦੇ ਜਿਹੜੇ ਰਸਤੇ ਵਿੱਚ ਜਿਹੜਾ ਇਹਨਾਂ ਨੇ ਰੋਕ ਦਿੱਤਾ ਸੀਗਾ ਵਿਰੋਧੀ ਧਿਰਾਂ ਨੇ। ਇਹਦੇ ਵਿੱਚ ਇੱਕ ਵੱਡੀ ਦਿੱਕਤ ਇਹ ਆਏਗੀ ਇਹਨਾਂ ਨੂੰ, ਜਿਹੜੀ ਕਿ ਮੈਨੂੰ ਲੱਗਦਾ ਥੋੜ੍ਹਾ ਜਿਹਾ 2004 ਇੱਕ ਵਧੀਆ ਉਦਾਹਰਣ ਹੈਗੀ ਹੈ ਵੀ ਮੰਨ ਲਓ ਕਿ ਕੁਛ ਸੂਬੇ ਨੇ ਜਿਵੇਂ ਪੰਜਾਬ, ਆਪਣਾ ਪੰਜਾਬ 'ਚ ਇੰਡੀਆ ਦਾ ਮੁਕਾਬਲਾ ਇੰਡੀਆ ਨਾਲ ਹੀ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਕਾਂਗਰਸ ਨਾਲ ਮੁਕਾਬਲਾ ਹੈਗਾ, ਬੰਗਾਲ ਦਾ ਜਿਹੜਾ ਹੈਗਾ ਮਮਤਾ ਦਾ ਕਾਂਗਰਸ ਅਤੇ ਲੈਫਟ ਦੇ ਨਾਲ ਵੀ ਮੁਕਾਬਲਾ ਹੈਗਾ, ਹਾਲਾਂਕਿ ਬੀਜੇਪੀ ਨਾਲ ਵੀ ਹੈ ਨਾ, ਪਰ ਇਹਨਾਂ ਨਾਲ ਵੀ ਹੋਏਗਾ। ਇੱਥੇ ਤੁਸੀਂ ਕੀ ਕਰੋਗੇ, ਮਤਲਬ ਇਹਨਾਂ ਸੂਬਿਆਂ ਦੇ ਵਿੱਚ ਤੁਹਾਡੀ ਕੀ ਹੋਏਗੀ? ਇੱਕ ਤਾਂ ਉਦਾਹਰਣ ਹੈਗੀ ਹੈ ਕਿ ਜੇ ਮੰਨ ਲਓ ਕਿ ਤੁਸੀਂ ਕਾਂਗਰਸ ਅਤੇ ਜਿਹੜਾ ਆਪ ਇਕੱਠੇ ਹੋ ਜਾਂਦੇ ਨੇ ਤਾਂ ਵੀ ਗੱਲ ਨਹੀਂ ਬਣਨੀ ਹੈਗੀ। ਇਸੇ ਤਰ੍ਹਾਂ ਹੀ ਜੇ ਬੰਗਾਲ ਦੇ ਵਿੱਚ ਬਿਲਕੁਲ ਉਲਟਾ ਅਸਰ ਹੋਏਗਾ, ਬੰਗਾਲ 'ਚ ਕੀ ਹੈ ਕਿ ਜੇ ਤੁਸੀਂ ਇੱਦਾਂ ਇਕੱਠੇ ਹੋਵੋਗੇ ਕਿਤੇ ਬੀਜੇਪੀ ਤਾਂ ਨਹੀਂ ਫਾਇਦਾ ਲੈ ਜੂ, ਕਿਉਂਕਿ ਸੈਕਿੰਡ ਬੀਜੇਪੀ ਆ ਉੱਥੇ ਮੁਕਾਬਲੇ ਦੇ ਵਿੱਚ। ਇਹਨਾਂ ਨੇ ਇੱਕ ਨੀਤੀ ਮੈਨੂੰ ਯਾਦ ਆ 2004 ਦੇ ਵਿੱਚ ਜਿਹੜੀ ਬਣਾਈ ਗਈ ਸੀਗੀ, ਉਹ ਇਹ ਬਣਾਈ ਗਈ ਸੀਗੀ ਜਿਹੜੀਆਂ UPA ਬਣੀ ਸੀਗੀ ਵੀ ਕੁਛ ਥਾਵਾਂ 'ਤੇ ਜਿਵੇਂ ਲੈਫਟ 'ਤੇ ਨੇ ਬਣਾਈ ਸੀ ਇੱਕ ਵੀ ਕੁਛ ਥਾਵਾਂ ਦੇ ਉੱਤੇ ਅਸੀਂ ਕਾਂਗਰਸ ਦੇ ਨਾਲ ਹੋਵਾਂਗੇ, ਜਿੱਥੇ ਅਸੀਂ ਆਪ ਮਜ਼ਬੂਤ ਆ ਉੱਥੇ ਤੁਹਾਡੇ ਉਲਟ ਖੜਾਂਗੇ। ਇਸ ਤਰ੍ਹਾਂ ਦੀ ਇੱਕ ਰਣਨੀਤੀ ਜੀ ਬਣਾਈ ਸੀ ਉਹਦੇ ਵਿੱਚ, ਹਾਲਾਂਕਿ ਉਹ ਰਣਨੀਤੀ CPM ਇਕੱਲੀ ਦੀ ਸੀਗੀ, CPI ਦੀ ਬਿਲਕੁਲ ਨਾਲ ਸੀ, UPA ਦੇ ਨਾਲ ਮਿਲ ਕੇ ਚੱਲਣ ਦੀ ਸੀਗੀ। ਹੋ ਸਕਦਾ ਵੀ ਕੋਈ ਇੱਦਾਂ ਦੀ ਵੀ ਕੋਈ ਚੀਜ਼ ਐਕਸਪੈਰੀਮੈਂਟ ਕਰ ਲੈਣ, ਉਹ ਦੇਖਣਾ ਹੋਏਗਾ ਕਿ ਕਿਵੇਂ ਕਰ ਸਕਦੇ ਨੇ ਇਹ, ਕਿਉਂਕਿ ਹਾਲ ਦੀ ਘੜੀ ਇੱਕ ਹੋਰ ਵੀ ਬਦਲੀ ਹੋਈ ਆ। ਹਾਲ ਦੀ ਘੜੀ ਜੇਕਰ ਤੁਸੀਂ ਕੀ ਉਹ ਨੀਤੀ ਜਾਂ ਚਾਰ ਵਾਲੀ ਕਿੰਨੀ ਕੁ ਸਫਲ ਹੁੰਦੀ ਹੈ, ਕਿਉਂਕਿ ਹੁਣ ਤਾਂ ਆਇਆ ਨਾ ਵੀ ਉਦੋਂ BJP ਆਏ ਨਹੀਂ ਹਾਵੀ ਸੀਗੀ ਜਿਵੇਂ ਹੁਣ ਹਾਵੀ ਹੈਗੀ ਆ। ਸੋ ਇਹ ਹੁਣ ਦੇਖਣਾ ਹੋਏਗਾ ਵੀ ਇਹ ਵੱਡੇ ਸਵਾਲਾਂ ਦਾ, ਜਿਹਦਾ ਕਿ ਮੈਂ ਖੁਦ ਵੀ ਨਹੀਂ ਜਵਾਬ ਦੇ ਸਕਦਾ ਵੀ ਇਹ ਕਿਵੇਂ ਲੱਭਣਗੇ ਇਹਨੂੰ। ਜੀ ਉਹ ਇਹ ਵੋਟ ਪੋਲਿਟਿਕਸ ਦੀ ਜੀ ਉਹ ਉਹਨਾਂ ਦੀ ਜਿਹੜਾ ਬ੍ਰੇਕਡਾਊਨ ਉਹ ਚੱਲਦਾ ਰਹੂਗਾ। ਨਰਿੰਦਰ ਮੋਦੀ ਨੂੰ BJP ਨੂੰ ਹਰਾਉਣਾ ਇਸ ਵਕਤ ਕਿੰਨਾ ਕੁ ਜ਼ਰੂਰੀ ਹੈ? ਇਸ ਲਈ ਹੈ ਕਿਉਂਕਿ ਦੇਖੋ ਮੇਰਾ ਇਹ ਮੰਨਣਾ ਕਿ ਅਗਲੇ ਮੰਨ ਕੇ ਚੱਲੇ ਹੈਗੇ ਨੇ, ਜੇ 24 ਦੇ ਵਿੱਚ ਆ ਗਏ ਤਾਂ ਫਿਰ ਅਸੀਂ ਮੁਲਕ ਨੂੰ ਇੱਕ ਤਰ੍ਹਾਂ ਦਾ ਹਿੰਦੂ ਰਾਸ਼ਟਰ ਪੂਰੀ ਤਰ੍ਹਾਂ ਦਾ ਡਿਕਲੇਅਰ ਕਰ ਹੀ ਦੇਵਾਂਗੇ। ਹੁਣ ਤੁਸੀਂ ਦੇਖੋ BJP ਦੇ MP ਕਹਿ ਰਹੇ ਹੈਗੇ ਨੇ ਵੀ ਈਵਨ ਸਾਕਸ਼ੀ ਮਹਾਰਾਜ ਨੇ ਤਾਂ ਇਹ ਵੀ ਕਹਿਤਾ ਸੀ ਜੇ 19 'ਚ ਵੀ ਮੋਦੀ ਜਿੱਤ ਗਿਆ ਤਾਂ ਹਿੰਦੂ ਰਾਸ਼ਟਰ ਬਣ ਜੂਗਾ। ਫਿਰ ਉਦੋਂ ਬਾਅਦ ਕੁਛ ਲੀਡਰ ਹੁਣ ਇਹ ਵੀ ਆਣ ਦਿੰਦੇ ਨੇ ਜੇ 24 ਜਿੱਤ ਗਿਆ ਤਾਂ ਅਗਲੀ ਵਾਰ ਵੋਟਾਂ ਨਹੀਂ ਪੈਣਗੀਆਂ।
ਇਹਦਾ ਮਤਲਬ ਚਰਚਾ ਕਾਫੀ ਆਮ ਹੈ ਜੀ ਕਿ 24 ਚ ਜੇਕਰ ਮੋਦੀ ਜਿੱਤ ਜਾਂਦਾ ਬੀਜੇਪੀ ਜਿੱਤ ਜਾਂਦੀ ਹੈ ਫਿਰ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਕੋਈ ਨਾਮ ਨਿਸ਼ਾਨ ਨਹੀਂ ਰਹਿ ਜੀ। ਡੈਮੋਕ੍ਰੇਸੀ ਤਾਂ ਹੁਣ ਵੀ ਨਹੀਂ ਰਿਹਾ, ਪਰ ਜਿਹੜੀ ਰਹਿੰਦੀ ਖੁੰਦੀ ਕਸਰ ਹੈ ਪੂਰੀ ਕਰ ਦੇਣਗੇ। ਡੈਮੋਕ੍ਰੇਸੀ ਤਾਂ ਹੁਣ ਵੀ ਨਹੀਂ, ਹੁਣ ਸੁਪਰੀਮ ਕੋਰਟ ਨੂੰ ਜਿਹੜਾ ਤੁਸੀਂ ਦੇਖੋ ਕਿ ਜਿਹੜਾ ਈਡੀ ਦੇ ਮੁਖੀ ਨੂੰ ਫਿਰ ਵੀ 15 ਸਤੰਬਰ ਤੱਕ ਦਾ ਟਾਈਮ ਦੇਣਾ ਪੈ ਗਿਆ ਵੀ ਉਹਦਾ ਬੀਜੇਪੀ ਇਸ ਲਈ ਕਿਉਂ ਵਧਾ ਰਹੀ ਉਹਦਾ ਵੀ ਕਾਰਜਕਾਲ ਮਿਸ਼ਰੇ ਦਾ ਮਿਸ਼ਰਾ ਹੀ ਹੈ ਨਾ ਉਹਦਾ ਕਿਉਂ ਇਸ ਲਈ ਵਧਾ ਰਹੀ ਹੈਗੀ ਹੈ ਕਿਉਂਕਿ ਪਹਿਲਾਂ ਤਾਂ ਨਵੰਬਰ ਤੱਕ ਹੀ ਵਧਾਉਣਾ ਚਾਹੁੰਦੀ ਸੀ, ਚਲੋ ਸੁਪਰੀਮ ਕੋਰਟ ਨੇ ਇੰਟਰਫੇਅਰ ਕਰਤਾ ਪਰ ਦੁਬਾਰੇ ਫਿਰ ਉੱਥੇ ਪਹੁੰਚੀ। 15 ਸਤੰਬਰ ਤੱਕ ਦਾ ਅਗਲੇ ਨੇ ਲੈ ਲਿਆ ਟਾਈਮ ਕਿਉਂਕਿ ਇਲੈਕਸ਼ਨ ਆ ਰਹੀ ਹੈ ਕੁਝ ਸੂਬਿਆਂ ਦੀ, ਉਹਦੇ ਵਿੱਚ ਆਪਦੇ ਪੁੱਠੇ ਸਿੱਧੇ ਕੰਮ ਕਰਾਉਣੇ। ਅਮਿਤ ਸ਼ਾਹ ਕਹਿ ਵੀ ਗਿਆ ਵੀ ਕੋਈ ਗੱਲ ਨਹੀਂ ਜੇ ਬਦਲ ਗਿਆ ਤਾਂ ਕੀ ਹੋ ਗਿਆ, ਸਾਡਾ ਕੰਮ ਜਾਰੀ ਰਹੇਗਾ। ਸਾਡਾ ਕੰਮ ਜਾਰੀ ਕੀ ਹੈ, ਵਿਰੋਧੀਆਂ ਨੂੰ ਤੰਗ ਕਰਨ ਵਾਲਾ ਕੰਮ। ਇਸ ਕਰਕੇ ਅਗਲੇ ਸਮੇਂ ਵਿੱਚ ਕਾਫੀ ਕਹਿਰਵਾਨ ਹੋਊਗਾ, ਪਰ ਮੇਰਾ ਇਹ ਵੀ ਮੰਨਣਾ ਮੋਦੀ ਜਾਣ ਤੋਂ ਬਾਅਦ ਵੀ ਮੁਲਕ ਦਾ ਜਿਹੜਾ ਮਾਹੌਲ ਖਰਾਬ ਹੋਇਆ 10 ਸਾਲਾਂ ਦੇ ਵਿੱਚ ਉਹਦੀ ਪੂਰਤੀ ਹੋ ਜਾਏਗੀ, ਉਹ ਇੱਕਦਮ ਨਹੀਂ ਹੋਏਗੀ ਉਹਦੇ ਲਈ, ਕਿਉਂਕਿ ਇਹ ਤੁਹਾਡੇ ਇਹਨਾਂ ਨੇ ਜਿਹੜਾ ਆਪਣਾ ਪ੍ਰਵਚਨ ਦਿੱਤਾ ਹੈਗਾ ਜਾਂ ਆਪਣਾ ਹਿੰਦੂਤਵ ਆ ਉਹ ਤੁਹਾਡੇ ਸਾਡੀ ਸੁਸਾਇਟੀ 'ਚ ਘਸੋ ਦਿੱਤਾ, ਤੁਹਾਡੇ ਮੀਡੀਆ ਰਾਹੀਂ ਤੁਹਾਡੇ ਸਮਾਜ ਦੇ ਵਿੱਚ ਘਸੋ ਦਿੱਤਾ, ਉਹਦੇ ਨਾਲ ਇੱਕ ਲੰਮੀ ਫਾਈਟ ਵੀ ਕਰਨੀ ਪਏਗੀ। ਪਰ ਉਹਦੇ ਲਈ ਇੱਕ ਜ਼ਰੂਰੀ ਹੁੰਦਾ ਵੀ ਥੋੜ੍ਹਾ ਇਹ ਕੁਰਸੀ ਤੋਂ ਇਹਨਾਂ ਨੂੰ ਪਰਾਂ ਕੀਤਾ ਜਾਵੇ, ਪਰ ਪਰਾਂ ਹੋਣ ਤੋਂ ਬਾਅਦ ਕੀ ਉਹ ਸਾਰਾ ਵਾਤਾਵਰਨ ਬਦਲ ਜਾਏਗਾ ਕਿ ਨਹੀਂ, ਮੈਨੂੰ ਉਹਦੇ 'ਤੇ ਹਾਲੇ ਸ਼ੱਕ ਆ, ਕਿਉਂਕਿ ਉਹਦਾ ਕਾਰਨ ਕੀ ਆ। ਉਹਦੇ ਲਈ ਇੱਕ ਤਾਂ ਜੇਕਰ ਇਮਾਨਦਾਰ ਵੀ ਹੋਣ ਇਹ ਇੰਡੀਆ ਅਲਾਇੰਸ ਵਾਲੇ ਤਾਂ ਵੀ ਤੁਹਾਨੂੰ ਜਿਹੜਾ ਉਹ ਸਮਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਹੈਗੀਆਂ ਉਹਦੇ ਲਈ ਬੜੇ ਹੀ ਤਕੜੇ ਹੋ ਕੇ ਲੜਨਾ ਪਏਗਾ। ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਗੱਲਬਾਤ ਕੀਤੀ ਹੈ ਜੀ ਇੰਡੀਆ ਅਲਾਇੰਸ ਬਾਰੇ, ਇਹਦੀਆਂ ਕੀ ਸੰਭਾਵਨਾਵਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਵੋਟਾਂ ਸੀਟਾਂ ਦੀ ਵੰਡ ਵੀ ਹੋਣੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਹਜੇ ਉਹਨਾਂ ਦਾ ਸਿਆਸੀ ਪ੍ਰੋਗਰਾਮ ਪੂਰਾ ਸੂਰਾ ਕੀ ਉਹਦੇ ਬਾਰੇ ਹਜੇ ਹੋਰ ਗੱਲਾਂ ਸਾਹਮਣੇ ਆਉਣੀਆਂ ਨੇ। ਪਰ ਜਿਵੇਂ ਸ਼ਿਵਿੰਦਰ ਜੀ ਨੇ ਕਿਹਾ ਕਿ ਜਿਸ ਤਰੀਕੇ ਦੇ ਏਜੰਡੇ 'ਤੇ ਬੀਜੇਪੀ ਚੱਲ ਰਹੀ ਹੈ ਕਿ ਉਹ ਵੀ 24 ਨੂੰ ਜਿੱਤਣ ਲਈ ਬਹੁਤ ਜ਼ਿਆਦਾ ਜ਼ੋਰ ਲਗਾਉਣਗੇ, ਦੂਸਰੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਵੀ ਆਪਣਾ ਜਿਹੜਾ ਜ਼ੋਰ ਲਾਉਂਦੀਆਂ ਉਹ ਨਜ਼ਰ ਆ ਰਹੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਇੰਟਰਸਟਿੰਗ ਜਿਹੜਾ ਉਹ ਨੈਸ਼ਨਲ ਪੋਲੀਟਿਕਸ ਦਾ ਸੀਨ ਉਹ ਬਣਦਾ ਨਜ਼ਰ ਆਵੇਗਾ, ਤਾਂ ਉਹਦੇ ਬਾਰੇ ਵੀ ਆਪਾਂ ਚਰਚਾਵਾਂ ਕਰਦੇ ਰਹਾਂਗੇ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ, ਆਪਣੀ ਰਾਏ ਸੁਝਾਅ ਕੋਈ ਸਵਾਲ ਇਸ ਵੀਡੀਓ ਨੂੰ ਸਾਂਝੀ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।